ਫਰੈਂਡਸ, ਮੈਂ ਹੁਣ ਅੰਜਾਨ ਦੀ ਰਿਕਾਰਡਿੰਗ ਹੁਣ ਇੱਕ ਵੀ ਵਰਡ ਗਲਤ ਹੋਇਆ ਰਿਕਾਰਡਿੰਗ ਚ ਪਾਪਾ ਮੈਨੂੰ ਗੁੱਸੇ ਹੋਣਗੇ। ਕਿੱਦਾਂ ਦੱਸਾਂ ਰੋਸ਼ਨਪ੍ਰੀਤ ਸਹੀ ਬੋਲਿਆ, ਯਾਦ ਕਰ ਲੈ ਇੱਕ ਵਾਰੀ, ਔਰ ਅੱਧਾ ਗੁੱਸੇ ਹੋਣਗੇ ਮੇਰੇ ਪਾਪਾ ਹੋਣ। ਜੇ ਇੱਕ ਵੀ ਗਲਤੀ ਤੇ ਕਿੱਦਾਂ ਗੁੱਸੇ ਹੋਣਾ ਮੇਰਾ ਪਾਪਾ? ਮੈਂ ਦੱਸਦੀ ਹੋਣੀ ਤੁਹਾਨੂੰ, ਮੈਂ ਟਾਈਟ ਕਰਵਾਉਂਗੀ। ਪਾਪਾ ਇੱਕ ਵਾਰ ਗਲਤ ਹੋ ਗਿਆ, ਮੈਂ ਤੂੰ ਯਾਦ ਕਰੋ ਅੱਧਾ ਖਾਣਾ ਮੈਨੂੰ ਪਾਪਾ ਨੇ, ਬਸ ਮੈਂ ਤੰਗ ਹੋ ਗਈ ਹਾਂ ਇਸ ਕ੍ਰਿਕਟ ਚੱਲ ਕੀ ਹੋਣ ਜਾ ਰਿਹਾ। ਨਹੀਂ ਬੇਟਾ ਏਦਾਂ ਨਹੀਂ, ਤਰਲਾ ਜਾ ਲੈਣਾ ਪੂਰਾ, ਜਿੱਦਾਂ ਤਰਲਾ ਜਾ ਰੋਕ ਨੇ, ਜਿੱਦਾਂ ਕੋਈ ਤੁਸੀਂ ਚੀਜ਼ ਲੈਣੀ ਹੁੰਦੀ ਸਾਡਾ ਜੀਣਾ ਹਰਾਮ ਕਰ ਦਿੰਦੇ ਜੀ। ਰਿਕਾਰਡਿੰਗ ਇਧਰ ਚੱਲ ਰਹੀ, ਮੈਂ ਵੀਡੀਓ ਵੀ ਬਣਾ ਰਿਹਾ ਡੈਡੀ, ਚਲੋ ਇਧਰ ਫਿਰ ਮੈਨੂੰ ਗੁੱਸਾ ਚੜ ਜਾਣਾ। ਰੱਬ ਕੁਛ ਪਤਾ ਸਾਡੇ ਨਾਲ ਕੱਲ ਕੀ ਹੋਣ ਜਾ ਰਿਹਾ। ਮੇਰੀ ਸੁਣ ਗੱਲ, ਉਹ ਜਿਹੜਾ ਮੈਂ ਗਏ ਜਿੱਦਾਂ ਕਿ ਬਿਲਕੁਲ ਜਿੱਦਾਂ ਬੜਾ ਸਹਿ ਅੱਛਾ ਉੱਥੇ ਬੜੇ ਤਰਲੇ ਆ ਜਾ ਨਹੀਂ ਲੈਂਦੇ ਹੁੰਦੇ, ਜਿੱਦਾਂ ਮੈਂ ਬਹੁਤ ਤੁਸੀਂ ਜਦੋਂ ਤੁਸੀਂ ਚੀਜ਼ੀ ਮੰਗਦੇ ਮੇਰੇ ਕੋਲ ਟਾਈਮ ਨਹੀਂ ਹੁੰਦਾ, ਮੈਂ ਨਹੀਂ ਲਿਆ ਕੇ ਦਿੰਦਾ ਤੁਹਾਨੂੰ ਚੀਜ਼ੀ, ਉੱਦਾਂ ਕਹਿਣਾ ਵੇਖ ਇੱਧਰ ਰੱਖੋ ਸਭ ਕੁਛ ਪਤਾ, ਇੰਨਾ ਜ਼ੋਰ ਨਹੀਂ ਲਾਉਣਾ ਬੇਟਾ, ਤੁਸੀਂ ਜ਼ੋਰ ਲਾ ਕੇ ਚੀਜ਼ੀ ਮੰਗਦੇ ਮੇਰੇ ਕੋਲ, ਆਰਾਮ ਨਾਲ ਕਹਿਣਾ। ਵੋ ਇੱਧਰ ਬੜਾ, ਮੈਂ ਥੱਪੜ ਮਾਰਨਾ, ਮੈਨੂੰ ਗੁੱਸਾ ਬਹੁਤ ਚੜਿਆ ਪਿਆ ਵਾ, ਇੱਧਰ ਇੱਧਰ ਬੋਲੋ ਵੋ ਵੋ ਇਹਦੇ ਵਿੱਚ ਬੋਲੋ ਵੋ ਬੇਟਾ ਬੇਟਾ, ਮੈਂ ਥੱਪੜ ਮਾਰਨਾ ਤੁਸੀਂ।